नबी करीम सल्लल्लाहु अलैहि वसल्लम दा जिथे भी ना आंदा है पाकिस्तानी, ना सिर्फ पाकिस्तानी बल्कि जिथे भी मुसलमान होएगा ओदी रूह जिहड़ी है ओह खिच हो जांदी है कि असीं बिल्कुल बर्दाश्त नहीं कर सकदे ते मुल्क नूं अपने तौर ते बड़ा बायकॉट करना चाहीदा सी, लेकिन जिहड़ी आवाम इत्थे कर रही है एहतजाज तुसीं उहनां नूं चुक चुक के पाई जा रहे हो जेलां दे। मैं नहीं कल्ला, 10,000 आदमी नूं उत्थे कोल लख पा जेल च ते उत्थे सानूं इंज कहिंदा ते मम्मी दिल च कहिंदा ਉਹ ਮੂੰਹ ਤੇ ਗਾਲਾਂ ਕੱਢਦਾ, ਮੈਂ ਵੀ ਦਿਲ 'ਚ ਕੱਢਦਾ ਹਾਂ। ਕਦੀ ਮੂੰਹ ਤੇ ਨਹੀਂ ਕੱਢੀ? ਨਹੀਂ, ਮੂੰਹ ਤੇ ਸਾਡੇ ਮੁਲਕ ਦਾ ਕਾਨੂੰਨ ਹੈ ਨਾ ਕਿ ਵਿੱਚ ਪੁਲਿਸ ਦੇ ਅਫਸਰ ਵੀ ਅੱਛੇ ਨੇ, ਸਾਰੇ ਤੇ ਬੁਰੇ ਨਹੀਂ ਨਾ। ਉਹ ਕਹਿੰਦੇ ਸਾਨੂੰ ਸ਼ੇਖਰ ਸ਼ਹੀਦ ਨੇ ਕਿਹਾ ਅੱਛਿਆਂ ਨੂੰ, ਤੇ ਮੈਂ ਕਹਿੰਦਾ ਪੰਜਾਬ ਪੁਲਿਸ ਜ਼ਿੰਦਾਬਾਦ, ਫੌਜੀਆਂ ਨੂੰ ਵੀ ਮੈਂ ਕਹਿੰਦਾ ਜ਼ਿੰਦਾਬਾਦ, ਜਿਹੜੇ ਜੱਜ ਫੈਸਲੇ ਕਰਦੇ ਨੇ ਉਹ ਵੀ ਜ਼ਿੰਦਾਬਾਦ ਹੈ। ਮੈਂ ਤੇ ਇਹਨਾਂ ਨੂੰ ਮੰਨਣਾ, ਫੌਜ ਹੈ ਤੇ ਅਸੀਂ ਆਵਾਂ, ਪੁਲਿਸ ਹੈ ਤੇ ਅਸੀਂ ਆਵਾਂ, ਅਦਲੀਆ ਹੈ ਤੇ ਅਸੀਂ ਆਵਾਂ, ਇਨਸਾਫ ਹੈ ਤੇ ਅਸੀਂ ਆਵਾਂ, ਸਿਆਸਤਦਾਨ ਹੈ ਤੇ ਅਸੀਂ ਹੈ ਵਾ। ਨਹੀਂ, ਉਹਨਾਂ ਦੇ ਬਗੈਰ ਵੀ ਅਸੀਂ ਜ਼ਿੰਦਾ ਰਹਿ ਸਕਦੇ। ਥੋੜੀ ਜੀ ਜੇਲ੍ਹ ਦੇ ਵਾਲੇ ਨਾਲ ਗੱਲ ਕਰ ਲੈਂਦੇ। ਜੇਲ੍ਹ 'ਚ ਕਿਹਾ ਜਾਂਦਾ ਕਿ ਉੱਥੇ ਜਿਹੜੇ ਲੋਕ ਮੌਜੂਦ ਹੁੰਦੇ ਨੇ ਕੈਦੀ ਹੁੰਦੇ ਜਾਂ ਹਵਾਲਾਤੀ ਹੁੰਦੇ, ਤੁਸੀਂ ਤੇ ਹਵਾਲਾਤੀ ਸੀ ਨਾ? ਜੀ ਜੀ। ਹਵਾਲਾਤੀ ਨਾਲ ਬੜਾ ਭੈੜਾ ਸਲੂਕ ਕੀਤਾ ਜਾਂਦਾ, ਖਾਣਾ ਜਿਹੜਾ ਦਿੱਤਾ ਜਾਂਦਾ ਬੜਾ ਪਤਲਾ ਹੁੰਦਾ ਹੈ, ਸਹੀ ਤਰ੍ਹਾਂ ਪੱਕਿਆ ਵੀ ਨਹੀਂ ਹੁੰਦਾ, ਤੇ ਰੋਟੀਆਂ ਵੀ ਜਿਹੜੀਆਂ ਉਹ ਸੜੀਆਂ ਹੁੰਦੀਆਂ ਨੇ, ਸਹੀ ਕਦੀ ਸੜੀਆਂ ਹੁੰਦੀਆਂ ਨੇ ਤੇ ਕਦੀ ਬਹੁਤ ਹੀ ਕੱਚੀਆਂ ਆ ਜਾਂਦੀਆਂ ਨੇ, ਇਹਦਾ ਦੇ ਹੁੰਦੇ ਨੇ ਸਲੂਕ ਉੱਥੇ? ਬਿਲਕੁਲ, ਮੇਰੇ ਹੱਥਾਂ 'ਚੋਂ ਪੈਸੇ ਖੋਲ ਹੈ ਮੇਰੇ, ਉਹਨਾਂ ਬਾਹਰੋਂ ਜਿਹੜੇ ਮੈਂ ਲੈ ਕੇ ਗਿਆ ਨਾ ਤਫਸੀਸ਼ ਕੱਟ ਕੇ, ਫਿਰ ਮੈਨੂੰ ਜੇਲ੍ਹ ਲੈ ਕੇ ਗਿਆ, ਮੇਰੇ ਹੱਥੋਂ ਅੱਲਾ ਦੀ ਕਸਮ ਨੇ ਪੈਸੇ ਖੋਲ੍ਹ। ਜਿਹੜਾ ਬੈਂਕ ਬਣਾਇਆ ਹੁੰਦਾ ਉਹ 'ਚ ਜਮ੍ਹਾਂ ਨਹੀਂ ਕਰਾਇਆ? ਉਹ ਨਹੀਂ ਨਾ ਕਰਨ ਦਿੰਦੇ, ਬਦਮਾਸ਼ੀ ਹੈ ਨਾ, ਇੱਥੇ ਤਾਂ ਕੋਈ ਵੇਖ ਲੈਂਦਾ, ਅੰਦਰ ਕੌਣ ਵੇਖਦਾ? ਅੰਦਰ ਹਰ 15 ਦਿਨ ਬਾਅਦ ਜੱਜ ਦਾ ਜਦੋਂ ਵਿਜ਼ਿਟ ਹੁੰਦਾ ਹੈ। ਕੋਈ ਨਹੀਂ, ਉਹਨੇ ਕਿਹਾ ਸਾਨੂੰ, ਮੈਂ ਉਹ ਸੁਣਦਾ ਤੇ ਸੁਣੇ, ਉਹ ਜੇਲਰ ਨੇ ਆਣ ਕੇ ਕਿਹਾ ਜਿਹੜਾ ਰਾਉਂਡਰ ਲਾਏਗਾ ਨਾ ਮੈਂ ਇੱਕ ਨੂੰ ਸਰਗੋਦੇ ਭੇਜਾਂਗਾ, ਇੱਕ ਨੂੰ ਜੇਲ੍ਹ ਭੇਜਾਂਗਾ, ਇੱਕ ਨੂੰ ਫਲਾਣੀ ਜਗ੍ਹਾ ਤੇ ਭੇਜਾਂਗਾ। ਇਹ ਸਾਰੇ ਕੈਦੀਆਂ ਨੂੰ ਕਿਹਾ ਜਾਂਦਾ ਨਾ, ਕਿਉਂਕਿ ਕੈਦੀਆਂ ਦੇ ਚਾਹ ਕੈਦੀ ਸਾਂ ਮੈਂ ਕੈਦੀ ਸਾਂ ਤੁਸੀਂ ਹਵਾਲਾਤੀ ਸੀ ਨਾ, ਤੁਹਾਨੂੰ ਸਜ਼ਾ ਤੇ ਨਹੀਂ ਹੋਈ? ਨਹੀਂ ਨਹੀਂ, ਉਹ ਕੁਝ ਵੀ ਸੀ ਹੈਗੇ ਜੇਲ੍ਹ 'ਚ ਸਾਂ। ਹਾਂ, ਇੱਕ ਹਵਾਲਾਤੀ ਹੁੰਦੇ ਨੇ ਉਹ ਹੁੰਦੇ ਨੇ ਜਿਹਨਾਂ ਦੇ ਕੇਸਿਸ ਚੱਲਦੇ ਪਏ ਹੁੰਦੇ ਨੇ, ਲੇਕਿਨ ਪੇਸ਼ੀਆਂ ਤੇ ਵੀ ਜਾਂਦੇ ਤੇ ਉਹਨਾਂ ਦੇ ਬਾਹਰ ਜਾਂਦੀ ਜ਼ਮਾਨਤ ਤੋਂ ਬਾਅਦ ਉਮੀਦ ਵੀ ਹੁੰਦੀ। ਜਿਹੜੇ ਕੈਦੀ ਹੁੰਦੇ ਨੇ ਉਹਨਾਂ ਨੂੰ ਸਜ਼ਾ ਦੇ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਉਹਨਾਂ ਨੂੰ ਜੇਲਰ ਜਾਂ ਜੇਲ੍ਹ ਦੀ ਇੰਤਜ਼ਾਮੀਆ ਜਿਹੜੀ ਪ੍ਰੈਸ਼ਰਾਈਜ਼ ਕਰਦੀ ਹੈ ਕਿ ਅਗਰ ਤੁਸੀਂ ਜ਼ਬਾਨ ਖੋਲੋਗੇ ਜਾਂ ਫਿਰ ਪੈਨ ਪੈਨਸਲ ਅਲਾਊਡ ਨਹੀਂ ਹੁੰਦੀ, ਪੈਨ ਪੈਨਸਲ ਤੁਹਾਨੂੰ ਅਲਾਊ ਸੀ ਰੱਖਣਾ, ਪੈਨ ਨਹੀਂ ਰੱਖਣਾ ਚਾਹੀਦਾ? ਕੁਛ ਵੀ ਨਹੀਂ, ਨਾ ਸਿਗਰਟ ਪੀ ਸਕਦੇ ਸਾਂ, ਨਾ ਸਾਨੂੰ ਬਾਹਰ ਕੱਢਦੇ ਸਾਂ ਕਿ ਕਿਸੇ ਅਸੀਂ ਦੂਸਰੇ ਇਨਸਾਨ ਨੂੰ ਮਿਲ ਲਈਏ। ਤੁਹਾਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਣਾ, ਉੱਤੋਂ ਜਿਹੜੇ ਆਪਦੀ ਮਰਜ਼ੀ ਦਾ ਮੁਸੱਲਤ ਕਰ ਦਿੰਦੇ, ਕਾਨੂੰਨ ਨੇ ਕਾਨੂੰਨ 'ਚ ਕਿਤੇ ਨਹੀਂ ਲਿਖਿਆ ਹੋਇਆ, ਕਾਪੀ ਪੈਨਸਲ ਰੱਖਣਾ ਤੁਹਾਨੂੰ ਅਲਾਊਡ ਹੁੰਦਾ, ਤੁਸੀਂ ਲਿਖ ਸਕਦੇ। ਅੱਛਾ, ਅਗਰ ਕੋਈ ਸ਼ਿਕਾਇਤ ਲਾ ਦਿੰਦਾ ਸੀ ਫੇਰ ਵੀ, ਤੇ ਫੇਰ ਕੀ ਹੁੰਦਾ ਸੀ ਉਸ ਤੋਂ ਬਾਅਦ? ਨਹੀਂ, ਅਸੀਂ ਲਾਈ ਸੀ ਤੇ ਫਿਰ ਜੇਲਰ ਨੇ ਕਿਹਾ, ਕਹਿੰਦਾ ਤੁਸੀਂ ਬੜੀਆਂ ਸ਼ਿਕਾਇਤਾਂ ਲਾ ਦਿਓ। ਮੇਰੇ ਮੇਦੇ ਦੀ ਮਸਲਾ ਸੀ, ਮੈਂ ਉਹਨੂੰ ਕਿਹਾ ਇੱਕ ਮੇਦੇ ਦਾ ਕੈਪਸੂਲ ਲਿਆ ਦਿਓ, ਲਿਆ ਕੇ ਨਹੀਂ ਦਿੰਦਾ। ਫਿਰ ਇੱਕ ਛੋਟਾ ਆਉਂਦਾ, ਹੁਣ ਪਤਾ ਲੱਗ ਗਿਆ ਨਾ, ਇੱਕ ਛੋਟਾ ਆਉਂਦਾ ਵੀ ਤੁਹਾਨੂੰ ਕੋਈ ਮਸਲਾ? ਮੈਂ ਕਿਹਾ ਮਸਲਾ ਇੱਥੇ ਇੱਕ ਤਾਂ ਤੈਨੂੰ ਦੱਸੀਏ, ਇੱਥੇ ਮਸਲੇ ਹੀ ਮਸਲੇ ਨੇ। ਮੈਂ ਕਿਹਾ ਰੋਟੀ ਖਰਾਬ ਐਡਾ ਕਿਸੇ ਜਿਸਾ ਬੇਰ ਨਹੀਂ ਹੁੰਦਾ, ਤੇ ਕਸਮ ਅੱਲਾ ਦੀ ਕੇਲੇ ਦੇ ਵਿੱਚ ਗੁੱਦਾ ਨਹੀਂ ਹੈਗਾ ਖਾਣ ਵਾਲਾ, ਮੂੰਹ 'ਚ ਕੱਢ ਕੇ ਪਾ ਲਈਏ, ਰਮਜ਼ਾਨ ਦੀ ਗੱਲ ਕਰ ਰਿਹਾ ਮੈਂ। ਇਹ ਤੇ ਜ਼ਿਆਦਤੀਆਂ ਨੇ ਸਰ, ਕਿਉਂਕਿ ਜੇਲ੍ਹ ਦੇ ਵਿੱਚ ਜਿਹੜੇ ਲੋਕ ਨੇ ਬੜੇ ਤੰਗ ਨੇ, ਜਦੋਂ ਤੱਕ ਬਾਹਰੋਂ ਉਹਨਾਂ ਲਈ ਆਵਾਜ਼ ਨਾ ਉਠਾਈ ਜਾਏ। ਹੋਰ ਕੀ ਜੇਲ੍ਹ 'ਚ ਮੁਸੀਬਤਾਂ ਸੀ? ਲੋਕ ਬਹੁਤ ਜ਼ਿਆਦਾ ਤੰਗ ਨੇ, ਕੰਮ ਵੀ ਕਰਦੇ ਨੇ, ਕਹਿੰਦੇ ਨੇ ਬਾਹਰੋਂ ਆਉਂਦੇ ਜਿਹੜੇ ਪੈਸੇ ਕਰਦੇ ਦੇ ਕੇ ਜਾਂਦੇ ਨੇ ਉਹ ਵਾਰਡਨ ਹੀ ਰੱਖ ਲੈਂਦੇ ਨੇ ਕਿ ਸਾਨੂੰ ਦੋ ਸਾਡੀ ਦਿਹਾੜੀ। ਉੱਥੇ ਸਭ ਪੈਸੇ ਦਾ ਨਿਜ਼ਾਮ ਹੈ, ਲੇਕਿਨ ਇਹ ਨਹੀਂ ਕਿ ਸਾਰੇ ਮੁਜਰਮ ਨੇ ਉੱਥੇ ਜਿਹੜਾ ਕੰਪਰੋਮਾਈਜ਼ ਨਾਲ ਰਹਿੰਦੇ ਨਾ, ਫਿਰ ਪੁਲਿਸ ਵੀ ਉਹਨਾਂ ਨਾਲ ਕੰਪਰੋਮਾਈਜ਼ ਕਰਦੀ। ਚੰਦ ਪੁਲਿਸ ਵਾਲੇ ਉੱਥੇ ਵੀ ਨੇ ਜਿਵੇਂ ਬਾਹਰ ਨੇ, ਉੱਥੇ ਵੀ ਉਹ ਪੈਸੇ ਖੋ ਲੈਂਦੇ ਨੇ, ਹੈਂ ਕਈਆਂ ਨੇ ਸਾਡੇ ਨਾਲ ਉਹਦੇ ਅੰਦਰ ਹੀ ਬੜਾ ਕੰਪਰੋਮਾਈਜ਼ ਕੀਤਾ ਹੈ। ਅਤੇ ਅੱਛੇ ਲੋਕ, ਦੇਖੋ ਜੀ, ਜੇਲ੍ਹ ਬੁਰਾ ਟਿਕਾਣਾ, ਪਹਿਲਾਂ ਤੋਂ ਜਰਾਇਮ ਕਰਨ ਤੋਂ ਪਹਿਲਾਂ ਸੋਚੋ ਕਿ ਉੱਥੇ ਤੁਹਾਡੇ ਪਿਓ ਜਾਂ ਨਾਨੀ ਨਹੀਂ ਬੈਠਾ ਕਿ ਜਿਹੜੇ ਤੁਹਾਨੂੰ ਰੋਟੀਆਂ ਬਣਾ ਕੇ ਦੇਵੇ। ਔਰ ਜਿਹੜਾ ਕੋਈ ਦਿੱਕਤ ਦਿੰਦੇ ਨੇ ਉਹਦੇ 'ਤੇ ਸਾਨੂੰ ਕੋਈ ਸ਼ਿਕਵਾ ਨਹੀਂ, ਲੇਕਿਨ ਇਨਸਾਨੀਅਤ ਦੇ ਨਾਤੇ ਕੁਝ ਹਾਂਡੀ ਵਾਲਿਆਂ ਦਾ ਵੀ ਇੱਕ ਸਿਸਟਮ ਹੁੰਦਾ। ਉੱਥੇ ਮੈਂ ਸੁਣਿਆ ਕਿ ਤੁਸੀਂ ਕਿਸੇ ਨੂੰ ਰਾਸ਼ਨ ਪਵਾ ਦਿਓ, ਤੁਹਾਨੂੰ ਖਾਣਾ ਬਣਾ ਬਣਾ ਕੇ ਵੀ ਦੇ ਦੇਣਗੇ। ਨਹੀਂ, ਸਾਡਾ ਤਾਂ ਨੌਬਤ ਨਹੀਂ ਆਈ, ਸਾਨੂੰ ਤਾਂ ਨਿਕਲਣ ਦੀ ਇਜਾਜ਼ਤ ਹੀ ਨਹੀਂ ਸੀ ਨਾ ਹੈਗੀ ਕਿਤੇ। ਅੱਛਾ, ਨਿਕਲਣ ਦੀ ਇਜਾਜ਼ਤ ਨਹੀਂ, ਹਾਈ ਸਿਕਿਉਰਿਟੀ ਵਿੱਚ ਬੰਦ ਸਨ, ਨਜ਼ਰ ਬੰਦ ਸਨ। ਸਰ, ਸਭ ਤੋਂ ਜ਼ਿਆਦਾ ਮੁਜਰਮ ਕਿਹੜੇ ਪਾਏ ਜਾਂਦੇ ਨੇ ਜੇਲ੍ਹਾਂ 'ਚ?
ਮੁਲਾਕਾਤ ਹੋਈ ਨੇ ਚੰਦ ਲੋਕਾਂ ਨਾਲ ਹੋਈ ਹੈ ਉਹ ਵੀ ਲਿਆ ਕੇ ਜਦੋਂ ਸਾਡੀ ਸ਼ਨਾਖਤ ਪਰੇਟ ਹੁੰਦੀ ਸੀ ਨਾ ਸਾਡੇ ਵਿੱਚ ਬਿਠਾ ਦਿੰਦੇ ਸਨ ਔਰ ਦੇਖੋ ਕਾਨੂੰਨ ਕੈਸਾ ਪਾਕਿਸਤਾਨ ਦਾ ਜਿਹੜੇ ਬੇਗਨਾ ਸਨ ਨਾ ਅਸੀਂ ਤੇ ਤਾਂ ਵੀ ਰੋਡ ਬਲਾ ਕੀਤਾ ਸੀ ਨਾਰੇ ਮਾਰੇ ਸਨ ਹੱਕ ਦੀ ਗੱਲ ਏ ਔਰ ਜਿਨ੍ਹਾਂ ਨੂੰ ਪਤਾ ਹੀ ਨਹੀਂ ਉਹਨਾਂ ਨੂੰ ਬੇਗਨਾ ਕਰ ਦਿੱਤਾ ਕਿ ਯਾਰ ਤੁਸੀਂ ਸਾਈਡ ਤੇ ਹੋ ਜਾਓ ਇਹ 100 ਬੰਦਾ ਸੀ ਤੁਸੀਂ ਤੇ ਬੇਗਨਾ ਹੋ ਜਦੋਂ ਉਹਨਾਂ ਨੂੰ ਬਾਹਰ ਛੱਡਿਆ ਫਿਰ ਫੜ ਕੇ ਅੰਦਰ ਲੈ ਆਏ ਕਸਮ ਖੁਦਾ ਦੀ ਮੈਂ ਉਹਨੂੰ 5 ਦਿਨ ਪਹਿਲਾਂ ਟਿਕਟ ਲੈ ਕੇ ਦਿੱਤੀ ਦੋ ਬੰਦਿਆਂ ਨੂੰ ਉੱਥੋਂ ਸੀ ਪਿੰਡੀ ਦੇ ਮੇਰੇ ਨਾਲ ਫੜੇ ਸਨ ਮੇਰਾ ਕੋਈ ਦੋਸਤ ਐਸਾ ਨਹੀਂ ਬਣਿਆ ਇੱਕ ਬਣਿਆ ਅਸੀਂ ਉਹਦੇ ਘਰ ਗਏ ਸਨ ਨੂਨ ਉਹ ਕੁਰਾਨ ਪਾਕ ਦਾ ਹਾਫਜ਼ ਹੈ ਸਾਡੇ ਚ ਉਹ ਨਹੀਂ ਹੈਗਾ ਕਿ ਕਿਸੇ ਮਨਸ਼ਿਆਤ ਫਰੋਸ਼ ਨੂੰ ਜਾਂ ਕਿਸੇ ਨੂੰ ਬਣਾਉਣਾ ਪਤਾ ਕੀ ਗੱਲ ਹੈ ਇੱਜ਼ਤ ਦਾ ਮਸਲਾ ਹੁੰਦਾ ਹੈ ਦੇਖੋ ਮੇਰੇ ਦੋਸਤ ਨੇ ਬਾਡੀ ਰੱਖੀ ਉਹਦੇ ਕੋਈ ਦੁਸ਼ਮਣੀ ਹੈ ਮੇਰੀ ਕੋਈ ਦੁਸ਼ਮਣੀ ਨਹੀਂ ਉਹ ਮੈਂ ਐਵੇਂ ਪਾਗਲਾਂ ਤਰ੍ਹਾਂ ਲੈ ਕੇ ਇਹਨਾਂ ਨੂੰ ਪਿੱਛੇ ਪਿੱਛੇ ਘੁੰਮਦਾ ਤੇ ਮੈਨੂੰ ਤਾਂ ਖੁਦ ਗੈਰਤ ਹੈ ਕਿ ਮੈਂ ਮਰ ਜਾਵਾਂ ਲੇਕਿਨ ਮੈਂ ਗਾਰਡ ਨਾਲ ਲੈ ਕੇ ਘੁੰਮਾਂ।